असी असारू सोच दे धारनी होना है। तुहाडे विच्चों बहुत सारे बच्चे बच्चियां जानते ने असी तुहानू की कह के संबोधन करते हैं कि सानू सारियां नू की है, सानू सारियां नू की है, असी किहड़े खंड विच हाँ, असी धर्म खंड विच हाँ, असी जानना चाहुंदे हां अस दुनिया ते क्यों आए। बेटा जी जिहड़ी दुनिया विच असी हाँ ना, एक छोटा जिहा मैं तुहानू नक्शा देण लगे हैं, असी जिहड़ी दुनिया विच हाँ इस ग्रह नू धरती कहिंदे ने, ते इह धरती एक तारे दुआले घूमदी है, उह तारा किहड़ा है? सूरज। इस तारे दुआले मरकरी, वीनस, अर्थ, मार्स, जुपीटर, सैचुरन, यूरेनस, नैपच्यून सारे घूमते ने। पहला सोचते सी कि प्लूटो भी हैगा प्लैनेट, हुण उहदे बारे दुबधा खड़ी हो गई विज्ञानियों विच, एक राय है वह नहीं है, कुछ अजे भी कहिंदे शायद है। फिर सीरस ते होर भी कई तरह के प्लैनेट्स दीआं क्यास राईआं विज्ञानी लगाउंदे ने, ते इदां दे प्लैनेट्स होर भी बहुत ने, पर सूरज दे तारे दुआले ये सूरज नामी तारे दुआले घूमण वाले प्लैनेट्स विच अज तक यह मन्या जांदा है जिहड़ा अर्थ प्लैनेट है इस ग्रह दे उत्ते ही जिंदगी है। तो जिहड़े मनुख इस धरती ते वसदे ने जिहनूं असीं अपना ब्रह्मंड कह लैंदे आ, धरती ही साडा ब्रह्मंड है, तो इत्थों दे विज्ञानियां ने आसमान विच पुलाड़ विच अपनियां ढंग तरीके दीआं तकनीकां ला के लभना शुरू कर लिया है भी कोई होर भी इदां दे प्लैनेट ने। एक कैपलर टैलीस्कोप सुनिया, कैपलर टैलीस्कोप बहुत वड्डा विज्ञानी होया कैपलर, कैपलर टैलीस्कोप लैबोरेटरीज है, वह टैलीस्कोप्स की कर दियां ने धरती वर्गे होर प्लैनेट लभण की कोशिश कर रही ने। तो उन्होंने विज्ञानियों ने ऐलान कर दिता है कि धरती वर्गे चार प्लैनेट होर लब लए ने, असी उन्हां बारे विस्थार नहीं जानते, पर बिल्कुल धरती वर्गे चार होर प्लैनेट ने जिहड़े वख-वख तारियां दुआले घूम रहे ने। तो विज्ञानियों ने यह भी लभ लिया कि इहो जिहे 40 बिलियन प्लैनेट होर ने सिर्फ मिल्की वे दे विच। तुहानू पता ना मिल्की वे की है? मिल्की वे तारियां दा समूह है जिन्हां विच एक तारा कौन है? सूरज, जिहदे दुआले साडी धरती घूमदी है। इदां दे करोड़ां तारे ने इस मिल्की वे दे विच, ते इस मिल्की वे दे विच विज्ञानी कहिंदे ने धरती वर्गे 40 बिलियन मतलब के 400 करोड़ प्लैनेट होर हन धरती वर्गे। सो बेटा जी आओ एक झलक देखते हैं ये दुनिया है किदां दी है। जिन्हें भी बणतर ने यह दिखाया जाएगा किस तरह मरकरी अर्थ इन्हां दे डायमीटर्स किस तरह वधदे तुरे जा रहे हैं, 5500 किलोमीटर, मार्स 7000 किलोमीटर, धरती जिहदे उत्ते असीं रहिंदे आ 13000 किलोमीटर का डायमीटर है इहदा, सूरज तो 150 मिलियन किलोमीटर दूर है। धरती वर्गा ये कैपलर 10C जिहड़ा कि कैपलर ने बहुत सारे प्लैनेट नज़र में आए ने, 10C धरती वर्गा है। इदू वड्डा 50000 किलोमीटर का डाया नैपच्यून का है। फिर यूरेनस 51000 किलोमीटर से चलिया जाता है डायामीटर। ये जिमें जिमें इन्हां दे आकार वधदे ने, सैचुरन 1,23,000 किलोमीटर, टू मास 1,25,000 किलोमीटर का डाया है इसका। देखो इन्हां दे आकार किमें किमें वध रहे ने। हुण तुसीं अपने आप नूं इमेजिन करना है कि तुसीं कित्थे हो। ये ब्रह्मांड HD 100546B, उदों बाद सूरज आउंदा है, सूरज दीआं किरणां साडे तक पहुँचण दे लई 8 मिंट 20 सेकेंट लैंदियां ने, पर साडा फासला 150 मिलियन किलोमीटर तो दूर दा है। पोलियोक्स बहुत वड्डा ब्राइट कर रहा है। इस तरह के बहुत सारे तारे
ਜਿਵੇਂ ਜਿਵੇਂ ਉਹਨਾਂ ਦੀ ਸਮਝ ਵਿਗਿਆਨੀਆਂ ਨੂੰ ਆਈ ਹੈ, ਇਹ ਇੱਕ ਤਰਤੀਬ ਦੇ ਵਿੱਚ ਜਿਵੇਂ ਜਿਵੇਂ ਉਹਨਾਂ ਦੇ ਡਾਇਆਮੀਟਰ ਵੱਧ ਰਹੇ ਨੇ, ਇਸ ਤਰ੍ਹਾਂ ਇਹ ਰੀਜ਼ਲ ਇੱਕ ਬਹੁਤ ਵੱਡਾ ਬਰਨ ਕਰ ਰਿਹਾ ਨੀਲੇ ਰੰਗ ਦਾ ਤਾਰਾ। ਪਿਸਟਲ ਸਟਾਰ ਜਿਨ੍ਹਾਂ ਬਾਰੇ ਅਸੀਂ ਸੁਣਿਆ ਵੀ ਨਹੀਂ, ਜਿਨ੍ਹਾਂ ਦੀ ਸਾਨੂੰ ਸੋਝੀ ਵੀ ਨਹੀਂ, ਇਹ ਸਾਨੂੰ ਇੱਕ ਨਿੱਕੇ ਨਿੱਕੇ ਬਿੰਦੂਆਂ ਦੀ ਤਰ੍ਹਾਂ ਕਿਵੇਂ ਨਜ਼ਰ ਆਉਂਦੇ ਨੇ? ਜਿਵੇਂ ਜਿਵੇਂ ਵੀਡੀਓ ਅੱਗੇ ਚੱਲੇਗਾ ਤੁਹਾਨੂੰ ਸਪਸ਼ਟ ਹੋ ਜਾਵੇਗਾ ਕਿ ਬ੍ਰਹਿਮੰਡ ਦਾ ਖਿਲਾਰਾ ਕਿਸ ਤਰ੍ਹਾਂ ਹੈ। ਇਹ ਤਾਂ ਵੱਡੇ ਵੱਡੇ ਕਰਕੇ ਦਿਖਾ ਰਹੇ ਹਾਂ, ਜਿਹੜੇ ਬਹੁਤ ਛੋਟੇ ਨਜ਼ਰ ਆ ਰਹੇ ਨੇ ਅਜੇ ਵੀ। ਇਹ UY-SQT ਅੱਜ ਤੱਕ ਦਾ ਜਾਣਿਆ ਗਿਆ ਸਭ ਤੋਂ ਵੱਡਾ ਤਾਰਾ। ਹੁਣ ਦੇਖੋ, ਜਦੋਂ ਅਸੀਂ ਦੂਰ ਜਾ ਰਹੇ ਹਾਂ, ਇੱਕ ਲਾਈਟ ਈਅਰ 'ਤੇ ਪਹੁੰਚਾਂਗੇ ਤਾਂ ਇਹ ਐਡਾ ਵੱਡਾ ਤਾਰਾ ਵੀ ਇੱਕ ਡੋਟ ਰਹਿ ਜਾਂਦਾ ਹੈ। ਇੱਕ ਲਾਈਟ ਡੇ, ਵਨ ਲਾਈਟ ਡੇ। ਹੁਣ ਦੇਖੋ, ਜੋ ਜੋ 2 ਲਾਈਟ ਡੇ, 3 ਲਾਈਟ ਡੇ, 6, 7, 8, ਜਿਵੇਂ ਜਿਵੇਂ ਲਾਈਟ ਡੇਜ਼ ਵਧਣਗੇ, ਇੱਕ ਦਿਨ ਵਿੱਚ ਲਾਈਟ ਕਿੰਨਾ ਟਰੈਵਲ ਕਰਦੀ ਹੈ, ਇੱਕ ਸਾਲ ਵਿੱਚ ਲਾਈਟ ਕਿੰਨਾ ਟਰੈਵਲ ਕਰਦੀ ਹੈ। ਇੱਕ ਸਾਲ ਵਿੱਚ ਲਾਈਟ 9.4 ਟ੍ਰਿਲੀਅਨ ਕਿਲੋਮੀਟਰਸ ਟਰੈਵਲ ਕਰ ਜਾਂਦੀ ਹੈ। ਜਿਵੇਂ ਜਿਵੇਂ ਲਾਈਟ ਦੀ ਟਰੈਵਲ ਦੀ ਵਿਲੋਸਟੀ, ਉਹਦੀ ਸਪੀਡ ਵੱਧਦੀ ਜਾ ਰਹੀ ਹੈ, ਉਹ ਦੂਰ ਹੁੰਦਾ ਜਾ ਰਿਹਾ ਹੈ, ਡਿਸਟੈਂਸ ਵੱਧਦਾ ਜਾ ਰਿਹਾ ਹੈ। ਲਾਈਟ ਈਅਰ ਨੂੰ ਇੱਕ ਲੈਂਥ ਦਾ ਯੂਨਿਟ ਮੰਨਿਆ ਜਾਂਦਾ ਹੈ। ਜਦੋਂ ਅਸੀਂ ਐਸਟ੍ਰੋਨੋਮਿਕਲ ਯੂਨਿਟਸ ਨੂੰ ਦੇਖਣਾ ਹੋਵੇ, ਇਹ ਦੇਖੋ, ਇਹ ਵੱਡੇ ਵੱਡੇ ਜਿਹੜੇ ਕਿ ਜਿਹਨੇ ਪਕੜ ਵਿੱਚ ਨਹੀਂ ਆਉਣ ਵਾਲੇ, ਇਹ ਨਿੱਕੇ ਨਿੱਕੇ ਡੋਟ ਬਣਨੇ ਸ਼ੁਰੂ ਹੋ ਜਾਂਦੇ ਆ। ਇਹਨਾਂ ਦੀ ਹੋਂਦ ਇੱਕ ਕਾਗਜ਼ 'ਤੇ ਪਏ ਹੋਏ ਨਿੱਕੇ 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 ਪੈਨਸਲ ਦੀ ਨੋਕ ਨਾਲ ਮਾਰੇ ਹੋਏ ਨਿੱਕੇ ਨਿੱਕੇ ਬਿੰਦੂਆਂ ਦੀ ਤਰ੍ਹਾਂ ਬਣਦੀ ਜਾ ਰਹੀ ਹੈ। ਮੈਨੀ 100 ਬਿਲੀਅਨ ਸਟਾਰਸ ਇਨ ਆਰ ਗਲੈਕਸੀ, 40 ਬਿਲੀਅਨ ਪਲੈਨਟਸ ਧਰਤੀ ਵਰਗੇ ਨੇ ਮਿਲਕੀ ਵੇ ਦੇ ਵਿੱਚ, ਅਤੇ ਵਿਗਿਆਨੀਆਂ ਨੂੰ ਅਜੇ 4 ਦਾ ਪਤਾ ਲੱਗਿਆ, ਪਰ ਇਹ ਸਮਝ ਆ ਗਈ ਹੈ ਕਿ ਇਹਨਾਂ ਦੀ ਗਿਣਤੀ 40 ਬਿਲੀਅਨ ਦੇ ਆਸ ਪਾਸ ਹੋ ਸਕਦੀ ਹੈ, ਅਤੇ ਇਹ ਮਿਲਕੀ ਵੇ ਹੈ। ਹੁਣ ਮਿਲਕੀ ਵੇ ਵਰਗੀਆਂ ਕਿੰਨੀਆਂ ਗਲੈਕਸੀਜ਼ ਨੇ? ਹੁਣ ਗੌਰ ਕਰਨਾ, ਇਹ ਮਿਲਕੀ ਵੇ ਪਾਸੇ ਹੋ ਗਈ ਹੈ। ਹੁਣ ਦੂਸਰੀਆਂ ਗਲੈਕਸੀਜ਼ ਆਉਣਗੀਆਂ ਜਿਵੇਂ ਜਿਵੇਂ ਡਿਸਟੈਂਸ ਵਧੇਗਾ। ਆਹ ਦੇਖੋ, ਇਹ ਗਲੈਕਸੀਜ਼ ਆ ਰਹੀਆਂ ਨੇ, ਮਿਲਕੀ ਵੇ ਵਰਗੀਆਂ ਕਿੰਨੀਆਂ ਗਲੈਕਸੀਜ਼ ਹੁਣ ਮੈਦਾਨ ਦੇ ਵਿੱਚ ਆ ਰਹੀਆਂ ਨੇ, ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਤੁਸੀਂ ਕਰੋੜਾਂ ਲਾਈਟ ਈਅਰ ਦੂਰ ਜਾ ਚੁੱਕੇ ਹੋ, ਤੁਹਾਡਾ ਡਿਸਟੈਂਸ ਵੱਧਦਾ ਜਾ ਰਿਹਾ, ਤੁਹਾਡੀ ਅਪਰੋਚ ਵਿਗਿਆਨੀਆਂ ਦੀਆਂ ਟੈਲੀਸਕੋਪ ਦੀਆਂ ਮੋਹਰੀਆਂ ਦੇ ਵਿੱਚੋਂ ਇਹ ਦਿਸਦੀਆਂ ਨੇ ਕਿ ਇੰਨੀਆਂ ਗਲੈਕਸੀਜ਼ ਨੇ। ਹੁਣ ਇਹ ਤਾਰੇ ਨਹੀਂ ਹਨ, ਇਹ ਗਲੈਕਸੀਜ਼ ਨੇ, ਅਤੇ ਗਲੈਕਸੀਜ਼ ਦੇ ਸਮੂਹ ਨੂੰ ਤੁਸੀਂ ਅੱਗੇ ਜਾ ਕੇ ਦੇਖੋਗੇ, ਉਹ ਵੀ ਕੁਝ ਹੋਰ ਬਣੇਗਾ। ਗਲੈਕਸੀਆਂ ਦੇ ਸਮੂਹਾਂ ਦੇ ਅੱਗੇ ਵੱਖ ਵੱਖ ਤਰ੍ਹਾਂ ਦੇ ਸਮੂਹ ਨੇ, ਜਿੱਥੇ ਆਵਾਜ਼ਾਂ ਹੀ ਹੋਰ ਤਰ੍ਹਾਂ ਦੀਆਂ ਨੇ, ਜਿੱਥੇ ਖੁਸ਼ਬੂਆਂ ਹੀ ਹੋਰ ਤਰ੍ਹਾਂ ਦੀਆਂ ਨੇ, ਜਿੱਥੇ ਢੰਗ ਤਰੀਕੇ ਹੀ ਹੋਰ ਤਰ੍ਹਾਂ ਦੇ ਨੇ। ਇਹ ਵੀ ਵਿਗਿਆਨੀਆਂ ਨੇ ਇਸ ਗੱਲ ਦੀ ਥੋ ਪਾ ਲਈ ਹੈ, ਸਮਝ ਆ ਗਈ ਹੈ ਕਿ ਇਹ ਜਿਹੜਾ ਕੌਸਮਿਕ ਵੈੱਬ ਹੈ, ਮੈਂ ਜਾਲਾ ਹੁੰਦਾ ਨਾ, ਹੁਣ ਇਹ ਡੋਟ ਵੀ ਨਜ਼ਰ ਨਹੀਂ ਆ ਰਹੇ, ਹੁਣ ਇਹ ਜਾਲਾ ਹੀ ਬਣ ਗਿਆ। ਅੱਗੇ ਤਾਂ ਬਿੰਦੂ ਨਜ਼ਰ ਆ ਰਹੇ ਸਨ, ਹੁਣ ਬਿੰਦੂ ਵੀ ਖਤਮ ਹੋ ਗਏ। ਇਹ ਥਰੈਡ ਦੀ ਤਰ੍ਹਾਂ ਇਹ ਵਿਗਿਆਨ ਨੇ ਆਪਣੀਆਂ ਟੈਲੀਸਕੋਪ ਦੀਆਂ ਮੋਹਰੀਆਂ ਵਿੱਚੋਂ ਦੇਖਿਆ, ਇਹ ਕੀ ਬਣ ਗਿਆ? ਇਹ ਅਜੇ ਇੱਕ ਢਾਂਚਾ ਹੈ, ਕੌਸਮਿਕ ਮਾਈਕਰੋਵੈਬ। ਇੱਦਾਂ ਦੇ ਕਈ ਹੋਰ ਬਣਨਗੇ, ਇਹਨੂੰ ਅਸੀਂ ਆਪਣਾ ਯੂਨੀਵਰਸ ਕਹਿ ਲੈਂਦੇ ਹਾਂ, ਬਟ ਇੱਦਾਂ ਦੇ ਹੁਣ ਯੂਨੀਵਰਸ ਵੀ ਕਈ ਹੋਰ ਨੇ। ਪਹਿਲਾਂ ਤਾਰਾ ਸੀ, ਫਿਰ ਗਲੈਕਸੀ ਸੀ, ਗਲੈਕਸੀਆਂ ਦੇ ਸਮੂਹ ਯੂਨੀਵਰਸ ਸੀ, ਹੁਣ ਇਹ ਯੂਨੀਵਰਸ ਵੀ ਹੋਰ ਤਰ੍ਹਾਂ ਦੇ ਨੇ, ਜਿੱਥੇ ਵੱਖ ਵੱਖ ਢੰਗ ਤਰ੍ਹਾਂ ਦੀਆਂ ਆਵਾਜ਼ਾਂ ਅਤੇ ਵੋਲੀਅਮਸ ਅਤੇ ਐਡੇ ਵੱਡੇ ਸੰਸਾਰ ਨੂੰ। ਜਦੋਂ ਧਰਮਖੰਡ ਵਿੱਚ ਮਨੁੱਖ ਚੱਲਦਾ ਹੈ, ਜਦੋਂ ਧਰਮਖੰਡ ਵਿੱਚ ਮਨੁੱਖ ਚੱਲਦਾ ਹੈ, ਤਾਂ ਉਹ ਇਹ ਜਾਣਨਾ ਚਾਹੁੰਦਾ ਹੈ ਕਿ ਮੈਂ ਕਿੱਥੇ ਹਾਂ। ਅਤੇ ਬਾਬਾ ਜੀ ਕਹਿੰਦੇ, ਇਹ ਜੱਗ ਧੂੰਏ ਕਾ ਪਹਾੜ, ਤੈਂ ਸੱਚਾ ਮੰਨਿਆ ਕਹਿ ਵਿਚਾਰ। ਉਹ ਤੂੰ ਇਹਨੂੰ ਕਿਹੜੀ ਗੱਲੋਂ ਸੱਚ ਮੰਨ ਲਿਆ? ਇਹ ਸੰਸਾਰ ਤਾਂ ਸੱਚ ਹੈ ਹੀ ਕੋਈ ਨਹੀਂ। ਸੋ ਪਿਆਰੇ ਵਿਦਿਆਰਥੀਓ, ਧਰਮਖੰਡ ਵਿੱਚ ਇਸ ਗੱਲ ਨੂੰ ਸਮਝ ਲਵੋ, ਇਹ ਜੋ ਸੰਸਾਰ ਸਾਨੂੰ ਦਿਸ ਰਿਹਾ, ਇਹ ਐਵੇਂ ਭੁਲੇਖਾ ਹੈ, ਕਿਉਂਕਿ ਇਹ ਕਦੀ ਵੀ ਖਤਮ ਹੋ ਸਕਦਾ ਹੈ। ਵਿਗਿਆਨੀ ਕਹਿੰਦੇ ਨੇ, ਗਲੈਕਸੀਜ਼ ਅੱਜ ਨਜ਼ਰ ਆ ਰਹੀਆਂ ਸਨ, ਕੱਲ੍ਹ ਨੂੰ ਨਜ਼ਰ ਨਹੀਂ ਆ ਰਹੀਆਂ, ਖਤਮ ਹੋ ਗਈਆਂ। ਪਰਮਾਤਮਾ ਨੇ ਪਤਾ ਨਹੀਂ ਕਿਹੜੀ ਗਲੈਕਸੀ ਨੂੰ, ਕਿਹੜੇ ਤਾਰੇ ਨੂੰ ਆਪਣੇ ਢੰਗ ਤਰੀਕੇ ਨਾਲ ਕਦੋਂ ਖਤਮ ਕਰ ਦੇਣਾ। ਇਸ ਕਰਕੇ ਇਹ ਜੱਗ ਇੱਕ ਧੂੰਏ ਦੇ ਪਹਾੜ ਦੀ ਤਰ੍ਹਾਂ ਹੈ, ਜਿਹੜਾ ਹਵਾ ਦਾ ਬੁੱਲਾ ਆਇਆ ਅਤੇ ਕਦੀ ਵੀ ਖਤਮ ਹੋ ਸਕਦਾ ਹੈ।